हाँ जी दोस्तों, सो अज आप जावे थले तो देखते हैं कितने जाने। पहला तो प्लैन सी लोकल गुरद्वारा साहब घूमन का, देखते हैं जो लोकल गुरद्वारा साहब घूमन का प्लैन बन गया तो ठीक है। नामदेव नरसी जान का भी प्लैन हैगा सी अज। बाकी जो उठे थोड़ा लेट से कल दी थकान करके अज असी उठे हाँ तकरीबन 8 बजे के नेड़े। सारे नहा धो के फ्रैश हो गए ने, कुछ मैंबर चल गए ने, कुछ इतें ही ने, तो बस असी चलते हैं। मिलते हैं थोड़ी जल्दी, बाय। तैयार हो के आ गए असं, तो लस्सी का ऑर्डर करता। लस्सी का बड़ी स्वाद आती है, तुम देखते ही हो गए हरेक लोग जी भी रोज़ ही लस्सी पीना आ जाने, वो भी दो टाइम। लस्सी पी के एक एक होर चक लिया, मजे एक साथ पी। हाँ ये थोड़ा बंदा ही बड़ा है ना थोड़ा, फिर हाँ कि भाई लस्सी पी के रिलैक्स हो के हूँ असं चलें लंगर प्रशादा छकन। उस तो बाद फिर आप जावे गुरद्वारा साहब घूमन, जेडे लोकल गुरु घर ने अपने 10 के 11 के उन्होंने सारे दर्शन करावे। तो हाँ जी बस हम आप लंगर छक लिया, रिलैक्स हो गए हाँ, ढिड भी अपना चलो सैट है, हम भुख ही नहीं लगेगी इन्नी एवें। तो हम चलने आप लोकल गुरद्वारा साहब घूमन, तो थोड़ा गड्डी के दर्शन करा दें जी तो चलें। हाँ वेख लो टेंपू चलें यार, हाँ ये तो जाना जी। आप तुर पे हाँ लोकल गुरद्वारा के दर्शन करने, तो जिमें जिमें जं जावे जेडे जेडे गुरु घर थोड़ा दर्शन करवाते रहेंगे, तो मिलते हैं। हाँ जी साध संगत जी, आप आ गए हैं जी गुरद्वारा बाबा दीप सिंह, शहीद बाबा दीप सिंह जी कोठे, तो थोनू विखावे तो इतिहास भी इतों का दसागे की है। दर्शन कर लो जी दरबार साहब गुरद्वारा शहीद बाबा दीप सिंह जी के। गुरद्वारा साहब नदेड़ साहब हजूर साहब तो 3 किलोमीटर दूर संगतां दी सहूलत वास्ते, रहन बसेरे वास्ते, रैश वास्ते, संगतां दी सहूलत वास्ते बाबा दीप सिंह दी याद विच बनाया गया है। वाहिगुरु जी का खालसा वाहिगुरु जी की फतेह। हाँ जी वाहिगुरु जी, हुण आपां पहुँच गए जी गुरद्वारा रतनगढ़ साहिब, तो थोनों दिखावे इतने जोड़ा गुरद्वारा साहब बनाई है, बिल्डिंग बहुत सोहनी बनाई हुई है, तो दिखावे थोड़ू चल दरबार साहब विखा के लिए थोड़ा जो आप मौजूदा दरबार साहब। दर्शन करो जी दरबार साहब गुरद्वारा रतनगढ़ साहिब के, इतों का इतिहास थोड़ा दसागे जी। नाल रतनगढ़ साहब दरबार साहब पहुँचे हाँ, जोड़ा हजूर साहब तो 15-20 किलोमीटर गुरद्वारा वा, बाकी इतिहास साढ़े बापू बगीचा दसागे। बाबा जी वाहिगुरु जी का खालसा वाहिगुरु जी की फतेह। इस गुरद्वारा साहब का इतिहास महाराज 10वें पातशाह जो अंगीठा साहब तो समेत घोड़े घोड़े घोड़ा सवार हो के इत्थे भाई रतन सिंह जी नू मिलदे ने, ते उन्हां नू गुरु का प्रसाद दे के कड़ा प्रसाद दे के इन्हां नू कहिंदे आ वी तुसीं अपने नदेड़ साहब जाओ, उत्थे संगतां नाराज़ बैठियां हन, और उन्होंने भरोसा दवाओ भी महाराज 10वें पातशाह गुरु हर टाइम अंग संग 24 घंटे नाल। गुरद्वारा रतनगढ़ साहब का नवां दरबार साहब बनी जांदा जी गुरु घर, तो इस गुरु घर सारिया जो भी कंधा जो भी कुछ बनाया है ये सारा सीमेंट से क्रैशर से बजरी का है, ये एक भी इट नहीं लाई बाबा जी ने, तो बहुत सोहना दरबार बनाई है। मैंने असं पहुँच गए जी गुरद्वारा नानकसर साहब, तो चलो थोड़ा कराने जी दर्शन, तो पिछे दो गुरु घर के दर्शन वधिया हो गए ने, तुसीं भी कर लेने, तो आ जाओ हुण तीसरे गुरु घर आपां पहुंचे गुरद्वारा नानकसर साहब। हाँ जी गुरद्वारा नानकसर साहब का सरोवर है जी, तो इतों जिहड़ा जल है जी थल्लों प्रगट किया महाराज ने गुरु नानक पातशाह ने, नवीं चीज़ का देखो जी कछुआ जरा इतने जल है जी, वो थलो आप प्रगट होके आया जी गुरु नानक पातशाह ने इतने जल प्रगट किया। गुरु नानक देव जी इत
ਉੱਥੇ ਗੁੜ ਨਿਕਲਦਾ ਅਤੇ ਆ ਬਾਬਾ ਜੀ ਰੋਹ ਕੱਢੀ ਜਾਂਦੇ ਨੇ ਉਹ ਮਸ਼ੀਨ ਲਾ ਰੱਖੀ ਹੈ ਔਰ ਆਪਣੇ ਸਾਧ ਸੰਗਤ ਪਹੁੰਚ ਗਈ ਹੈ ਹਰਮਨ ਸਿੰਘ ਜੀ ਵੀ ਨੇ ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਾਹਿਬ ਹੈ ਅਤੇ ਇੱਥੇ ਗੁਰੂ ਨਾਨਕ ਦੇਵ ਜੀ ਨੇ ਨੌਂ ਘੜੀਆਂ ਨੌਂ ਦਿਨ ਤਪ ਕੀਤਾ ਸੀ ਅਤੇ ਇਤਿਹਾਸ ਹੈ ਹਾਂਜੀ ਵਾਹਿਗੁਰੂ ਜੀ ਆਪਾਂ ਆ ਗਏ ਹਾਂ ਜੀ ਗੁਰਦੁਆਰਾ ਚੰਦਨ ਸਾਹਿਬ ਅਤੇ ਆ ਜਾਓ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ ਇੱਥੇ ਕਰੋ ਜੀ ਦਰਸ਼ਨ ਗੁਰਦੁਆਰਾ ਚੰਦਨ ਸਿੰਘ ਸਾਹਿਬ ਦੇ ਵਾਹਿਗੁਰੂ ਜੀ ਆਹ ਇਤਿਹਾਸ ਹੈ ਜੀ ਗੁਰਦੁਆਰਾ ਚੰਦਨ ਸਾਹਿਬ ਦਾ ਸਾਰੇ ਸਰਵਣ ਕਰੋ ਜੀ ਹਾਂਜੀ ਵਾਹਿਗੁਰੂ ਜੀ ਗੁਰਦੁਆਰਾ ਚੰਦਨ ਸਾਹਿਬ ਦੇ ਨਾਲ ਹੀ ਆ ਜੀ ਗੁਰਦੁਆਰਾ ਨਾਨਕਪੁਰੀ ਸਾਹਿਬ ਆ ਜਾਓ ਤੁਹਾਨੂੰ ਕਰਾਈਏ ਦਰਸ਼ਨ ਵਾਹਿਗੁਰੂ ਆ ਖੜਾਵਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੀ ਸਾਰੇ ਸੰਤ ਦਰਸ਼ਨ ਕਰ ਲਓ ਦੇਖੋ ਜੀ ਇੱਥੇ ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਵਿੱਚ ਇੱਕ ਹੋਰ ਵੀ ਬਚਨ ਹੋਏ ਹਨ ਕਿ ਇੱਥੇ ਆਪਦੇ ਦਿਲ ਦੀ ਇੱਛਾ ਜੋ ਆਪਣਾ ਹੈ ਉਹ ਆਪਾਂ ਇੱਥੇ ਲਿਖ ਕੇ ਜਾਈਏ ਕੰਧ ਦੀਵਾਰ ਦੇ ਉੱਪਰ ਅਤੇ ਉਹ ਮਨੋਕਾਮਨਾ ਆਪਣੀ ਪੂਰੀ ਹੁੰਦੀ ਹੈ ਹਾਂ ਵੇਖੋ ਇਹ ਅਸਥਾਨ ਹੈ ਜੀ ਮਹਾਰਾਜ ਗੁਰੂ ਨਾਨਕ ਦੇਵ ਪਾਤਸ਼ਾਹ ਇਹ ਕਿੰਨੇ ਸੀ ਗੁਰੂ ਗੋਬਿੰਦ ਦੇ ਚੇਲੇ ਦਸ ਨਾਥਾਂ ਨੂੰ ਇੱਥੇ ਮਤਲਬ ਨਾਮ ਜਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹੁਣ ਤੱਕ ਆਪਾਂ ਪੰਜ ਗੁਰੂ ਘਰਾਂ ਦਰਸ਼ਨ ਕਰ ਲਏ ਨੇ ਅਤੇ ਬਹੁਤ ਵਧੀਆ ਹੋ ਰਿਹਾ ਸਫ਼ਰ ਸੋ ਅੱਗੇ ਵੀ ਹੁਣ ਜਿਹੜੇ ਗੁਰੂ ਘਰ ਬਚੇ ਨੇ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਵਾਏ ਜਾਣਗੇ ਅਤੇ ਖੜੇ ਰਹੋ ਵਾਹਿਗੁਰੂ ਜੀ ਕਹਿੰਦੇ ਨਾਰਾਜ਼ ਹੋ ਗਿਆ ਸਤਿ ਸੰਗਤ ਜੀ ਹੁਣ ਆਪਾਂ ਆ ਗਏ ਜੀ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਅਤੇ ਕਰਾਉਂਦੇ ਜੀ ਤੁਹਾਨੂੰ ਦਰਸ਼ਨ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਜੀ ਦੇ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਜੀ ਦਾ ਸਰਵਣ ਕਰੋ ਜੀ ਸਤਿ ਸੰਗਤ ਕਰੋ ਜੀ ਦਰਸ਼ਨ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਜੀ ਦੇ ਦਰਬਾਰ ਸਾਹਿਬ ਹੈ ਜੀ ਗੁਰਦੁਆਰਾ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਤੋਂ ਮੱਥਾ ਟੇਕ ਕੇ ਅਸੀਂ ਆ ਗਏ ਹਾਂ ਨਾਸ਼ਤਾ ਪਾਣੀ ਕਰਨ ਭੁੱਖ ਹੰਤਾਂ ਦੀ ਲੱਗੀ ਹੋਈ ਹੈ ਉੱਧਰੋਂ ਚੀਰੀ ਜਾਂਦੇ ਨੇ ਆਪਦੇ ਵੱਲੋਂ ਹੀ ਅਤੇ ਇੱਧਰ ਜੂਸ ਹੋ ਰਿਹਾ ਚਾਚੇ ਦੇ ਗਰਮੀ ਹੋ ਰਹੀ ਹੈ ਬਹੁਤ ਜ਼ਿਆਦਾ ਮੌਸਮ ਦੀ ਤਬਦੀਲੀ ਕਰਕੇ ਬਹੁਤ ਫਰਕ ਇੱਧਰ ਜੂਸ ਬਾਈ ਨੇ ਬਣਾ ਤਾ ਆਹ ਪਾਪੜ ਸਵਾਦ ਸੀ ਆ ਚਟਨੀ ਦੇ ਨਾਲ ਅਤੇ ਅਸੀਂ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਮਾਤਾ ਜੀਤਾਂ ਜੀ ਸਾਹਿਬ ਜੀ ਦੇ ਗੁਰਦੁਆਰਾ ਜਿਹੜੀ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਾਏ ਹੋਏ ਆ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹੇ ਹਾਂ ਇੱਥੇ ਗੁਰਦੁਆਰਾ ਆਪਣੇ ਮੱਖਣ ਸ਼ਾਹ ਲਵਾਣਾ ਅਤੇ ਲੱਖੀ ਸ਼ਾਹ ਵਣਜਾਰਾ ਦੀ ਯਾਦਗਾਰ ਵਿੱਚ ਵੀ ਟਰੱਸਟ ਬਣਾਏ ਹੋਏ ਆ ਵਾਹਿਗੁਰੂ ਜੀ ਕਾ ਖਾਲਸਾ ਜੀ ਆਹ ਇਤਿਹਾਸ ਹੈ ਜੀ ਗੁਰਦੁਆਰਾ ਮਾਤਾ ਜੀਤੋ ਜੀ ਦਾ ਅਤੇ ਸਾਰੇ ਸਰਵਣ ਕਰੋ ਜੀ ਜੀ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ ਦਾ ਕਰੋ ਜੀ ਦਰਸ਼ਨ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ ਦੇ ਤੁਹਾਨੂੰ ਦਰਬਾਰ ਸਾਹਿਬ ਵੀ ਕਰਵਾਉਂਦੇ ਜੀ ਦਰਸ਼ਨ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਜੀ ਦਾ ਪਲੰਘ ਜਿੱਥੇ ਮਾਤਾ ਸਾਹਿਬ ਦੇਵਾਂ ਜੀ ਗੁਰੂ ਗੋਬਿੰਦ ਸਿੰਘ ਨੂੰ ਪ੍ਰਸ਼ਾਦਾ ਛਕਾਉਂਦੇ ਸੀ 10 ਕਿਲੋਮੀਟਰ ਜੀ ਸਾਰੇ ਗੁਰਦੁਆਰਾ ਹੀਰਾਘਾਟ ਸਾਹਿਬ ਦਰਸ਼ਨ ਬੈਕਗਰਾਊਂਡ ਵਿਊ ਗੁਰਦੁਆਰਾ ਹੀਰਾਘਾਟ ਸਾਹਿਬ ਦਾ ਆ ਇੱਥੇ ਹੀ ਗੁਰੂ ਸਾਹਿਬ ਨੇ ਹੀਰਾ ਸਿੱਟਿਆ ਸੀਗਾ ਜਿਹੜਾ ਇਤਿਹਾਸ ਤੁਸੀਂ ਸਰਵਣ ਕੀਤਾ ਹੈ
हाँ जी वाहगुरु जी, ये है जी गुरद्वारा लोह लंगर साहब। ये माता भाग कौर जी की याद में बनाया गया है। इसका कोई इतिहास नहीं है, बस यादगार बनाई है माता भाग कौर जी की याद में। दरबार साहब दर्शन करो जी। वाहगुरु। हाँ जी तप स्थान संत बाबा वीर सिंह जी का। हाँ जी गुरद्वारा माल टेकड़ी साहब कराने थो दर्शन जी। गुरद्वारा माल टेकड़ी साहब करो दर्शन, करो जी दर्शन। ये है जी इतिहास गुरद्वारा माल टेकड़ी साहब का। करो जी सरवण सारे, करो जी सरवण इतिहास। दरबार साहब दर्शन करो जी। गुरद्वारा संगत साहब के दरबार साहब के अंदर दे। यस सर, व्हाट इज द हिस्ट्री ऑफ दिस गुरुद्वारा? द गुरुद्वारा इज एट अ डिस्टेंस ऑफ अबाउट 2 माइल्स फ्रॉम द मेन गुरुद्वारा साहिब। द फोर्सेस वाज डिफेंडिंग फॉर देयर लॉन्ग स्टैंडिंग वेजेस, सो एट दिस प्लेस गुरु गोविंद सिंह जी डिस्ट्रीब्यूटेड ऑल द सिंग्स देयर मनी टू हिज एंड बहादुर शाह रॉयल फोर्सेस जनरली। ਸੋਹਣਾ ਦਰਸ਼ਨ ਸਾਰੇ ਗੁਰਦੁਆਰਾ ਸਾਹਿਬ ਦੇ ਹੋ ਗਏ ਨੇ ਅਤੇ ਫੋਨ ਦੀ ਵੀ ਬੈਟਰੀ ਜਿਹੜੀ ਹੈ ਉਹ ਬਿਲਕੁਲ 4-5% 'ਤੇ ਆ ਗਈ ਹੈ। ਪਰ ਐਂ ਵੀ ਦਰਸ਼ਨ ਕਰਵਾ ਗਏ ਨੇ ਆਪਾਂ ਨੂੰ। ਅੱਜ ਦਾ ਫੋਨ ਦਾ ਚਾਰਜਰ ਵੀ ਰੂਮ 'ਚ ਪਿਆ ਸੀਗਾ ਕਿਉਂਕਿ ਅੱਜ ਕੋਈ ਤਿਆਰੀ ਨਹੀਂ ਸੀਗੀ ਵੀ ਆਪਾਂ ਅੱਜ ਲੋਕਲ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਆਵਾਂਗੇ। ਬਸ ਅਸੀਂ ਲੰਗਰ ਸਾਹਿਬ ਗੁਰਦੁਆਰਾ ਜਦੋਂ ਲੰਗਰ ਛਕਿਆ ਉਦੋਂ ਹੀ ਬਸ ਉੱਥੇ ਖੜ੍ਹੇ ਖੜ੍ਹਿਆਂ ਦਾ ਪਲੈਨ ਬਣ ਗਿਆ ਕਿ ਚਲੋ ਅੱਜ ਚੱਲਦੇ ਹਾਂ ਲੰਗਰ ਛਕਣ, ਮਤਲਬ ਲੋਕਲ ਗੁਰਦੁਆਰਾ ਦੇ ਦਰਸ਼ਨ ਕਰਨ। ਅਤੇ ਉੱਥੋਂ ਆ ਗਏ ਹਾਂ, ਸੋ ਹੁਣ ਦਰਸ਼ਨ ਹੋ ਗਏ ਨੇ, ਤੁਸੀਂ ਵੀ ਦਰਸ਼ਨ ਕਰ ਲੈਣੇ, ਅਸੀਂ ਵੀ ਕਰ ਲੈਣੇ। ਅੱਜ ਜਿਹੜੀ ਆ ਥਕਾਨ ਨਹੀਂ ਹੈਗੀ ਜ਼ਿਆਦੀ ਇੰਨੀ, ਬਿਕੋਜ਼ ਅੱਜ ਕਿਉਂਕਿ ਆਪਾਂ ਉਤਰਦੇ ਰਹੇ ਹਾਂ ਅਤੇ ਸਾਹ ਲੈਂਦੇ ਰਹੇ ਹਾਂ, ਰਸਤਿਆਂ 'ਚ ਬਹਿਦੇ ਰਹੇ ਹਾਂ, ਤਾਂ ਕਰਕੇ ਵਧੀਆ ਦਰਸ਼ਨ ਹੋਏ ਨੇ ਤੁਹਾਨੂੰ ਵੀ ਸਾਨੂੰ ਵੀ। ਮਿਲਦੇ ਹਾਂ ਹੁਣ ਰੂਮ 'ਚ ਜਾ ਕੇ ਫਰੈਸ਼ ਫਰੁਸ਼ ਹੋ ਕੇ। ਫਿਰ ਆ ਗਿਆ ਵੀਰ ਦੀ ਦੁਕਾਨ 'ਤੇ ਬਾਈ ਨੇ ਉੱਦਣ ਜਿਹੜਾ ਪਿਆਇਆ ਸੀ ਨਾ ਆਪਾਂ ਨੂੰ ਠੰਡਾ ਜਿਹਾ, 3 ਦਿਨ ਹੋ ਗਏ ਲਗਾਤਾਰ ਹੁੰਦੇ ਪਏ ਹੈ ਜੀ। ਸਵਾਦ ਹੀ ਬਹੁਤ ਲੱਗਾ ਬਾਹਰ, ਨਿੰਬੂ ਪਾਣੀ ਵੀ ਪੀ ਲਿਆ, ਮਸਾਲੇ ਸੋਡੇ ਵੀ ਲਗਭਗ ਆਪਾਂ, ਮੈਨੂੰ ਲੱਗਦਾ ਮੈਂ ਰੇਟ ਸਾਹਿਬ ਦੀ ਵੀ ਜੇ ਛੱਡੇ ਹੋ ਗਏ ਟਰਾਈ ਕਰਨ ਵਾਸਤੇ, ਲਗਭਗ ਚੀਜ਼ਾਂ ਟਰਾਈ ਕਰ ਲਈਆਂ ਨੇ, ਕੁਛ ਵੀਡੀਓ 'ਚ ਨਹੀਂ ਰਖਾਈਆਂ ਬਿਕੋਜ਼ ਖਾਣ 'ਚ ਇੰਨਾ ਬਿਜ਼ੀ ਹੋਈ ਗਿਆ। ਪਰ ਚਲੋ ਜਿਵੇਂ ਵੀ ਸੀਗਾ ਬਾਈ ਦਾ ਬੈਸਟ ਲੱਗਿਆ ਕੰਮ ਆਪਾਂ ਨੂੰ, ਗੈਸ ਗੂਸ ਵਾਲਾ ਜਮਾਂ ਸੈੱਟ ਕਰਨ ਦਾ, ਖਾਧਾ ਪੀਤਾ ਸੋ ਵੀ ਜਦੋਂ ਚੱਕ ਖਾ ਪੀ ਕੇ ਆਈਦਾ ਤਾਂ ਬਾਈ ਕੋਲ ਠੰਡਾ ਵਿਜ਼ਿਟ ਕਹਿੰਦੇ ਆ। ਤੁਸੀਂ ਵੀ ਜਦੋਂ ਵੀ ਵਿਜ਼ਿਟ ਕਰੋ ਨਾ ਨੰਦੇੜ ਸਾਹਿਬ, ਬਾਈ ਕੋਲ ਜ਼ਰੂਰ ਆਇਓ। ਬਾਈ ਆ ਸੰਤ ਨਿਧਾਨ ਸਿੰਘ ਪੁਲ ਦੇ ਜਮਾਂ ਠੰਡੇ ਹੀ ਖੜ੍ਹਦਾ। ਹੁਣ ਆਪਾਂ ਪਹੁੰਚ ਗਏ ਹਾਂ ਆਪਣੇ ਰੂਮ ਵਿੱਚ, ਬਹੁਤ ਜ਼ਿਆਦਾ ਥੱਕੇ ਹੋਏ ਹਾਂ ਅੱਜ। ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਹਾਂ ਰੂਮ 'ਚ, ਪਹੁੰਚ ਗਏ ਹਾਂ, ਥੋੜ੍ਹੇ ਥੋੜ੍ਹੇ ਥੱਕੇ ਹੋਏ ਹਾਂ ਅਤੇ ਨਜ਼ਾਰਾ ਬਾਕੀ ਅੱਜ ਫੁੱਲ ਆਇਆ, ਫੁੱਲ ਵਧੀਆ ਦਰਸ਼ਨ ਹੋਏ ਨੇ, ਤੁਸੀਂ ਵੀ ਕਰੇ ਨੇ, ਮੈਂ ਵੀ ਕਰੇ ਨੇ, ਨਾਲ ਆਪਣੇ ਗਰੁੱਪ ਵਾਲਿਆਂ ਨੇ ਵੀ ਕਰੇ ਨੇ, ਅਤੇ ਰੋਟੀ ਪਾਣੀ ਖਾ ਲਿਆ ਅਤੇ ਭੁੱਖ ਹੁਣ ਹੈ ਨਹੀਂ। ਵੱਧ ਤੋਂ ਵੱਧ ਰਾਤ ਨੂੰ ਲੱਸੀ ਦਾ ਪ੍ਰੋਗਰਾਮ ਤਾਂ ਫਿਰ ਬਣ ਹੀ ਸਕਦਾ, ਉਹ ਵਲੋਗ ਵਿੱਚ ਨਹੀਂ ਆਊਗੀ ਕਿਉਂਕਿ ਉਸ ਟਾਈਮ ਰਿਲੈਕਸ ਹੋ ਜਾਂਦੇ ਹਾਂ, ਉਸ ਟਾਈਮ ਕੁਛ ਨਹੀਂ ਹੁੰਦਾ ਵੀ ਹੁਣ ਫੋਨ ਕੱਢੀਏ ਜਾਂ ਫੋਨ ਚੱਕੀਏ ਕੁਛ ਕਰੀਏ, ਬਸ ਰਿਲੈਕਸ ਹੋ ਕੇ ਜਾਈਦਾ, ਲੱਸੀ ਲੁੱਸੀ ਪੀ ਕੇ ਐਨ ਘੁੰਮ ਫਿਰ ਕੇ ਮਾੜਾ ਮੋਟਾ ਜਿਹਾ ਅਤੇ ਵਾਪਸ ਆ ਜਾਈਦਾ। ਅਤੇ ਇੱਕ ਬੇਨਤੀ ਆ ਸਾਰਿਆਂ ਅੱਗੇ ਕਿ ਕੋਈ ਸਾਡੇ ਤੋਂ ਗਲਤੀ ਹੋ ਜਾਂਦੀ ਹੈ ਵੀਡੀਓ 'ਚ ਜਾਂ ਤੁਹਾਨੂੰ ਕੋਈ ਕਮੀ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਕੇ ਦੱਸੋ, ਅਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰਾ ਦਿਓ।